ਉਹੀ ਦੂਰੇ ਹੋਈ ਜਾਂਦੇ ਪੜ੍ਹ ਪੜ੍ਹ ਕੇ ਇੱਥੇ ਜਿਹੜਾ ਸੈਨ ਥੀਟਾ ਕੋਸ ਥੀਟਾ ਉਹ ਤਾਂ ਕੰਮ ਆਉਂਦਾ ਨਹੀਂ ਪਰ ਪੜ੍ਹਾਈ 'ਚੋਂ ਨਲਾਇਕ ਹੋਣ ਕਰਕੇ ਮੈਥੋਂ ਆਈਲੈਟਸ ਦੋ ਜਣੇ ਦਾ ਤੀਜਾ ਮੈਂ ਕਹਿੰਦਾ ਤੁਹਾਨੂੰ ਚੰਡੀਗੜ੍ਹ ਲਾ ਦਿੰਦੇ ਹੈਗੇ ਮੈਂ ਮੱਥੇ 'ਤੇ ਮਾਰਿਆ ਹੱਥ ਅਤੇ ਮੁੜ ਕੇ ਭਾਈ ਉਹ ਕੁੜੀ ਮੈਨੂੰ ਨੋਟਿਸ ਕਰਨ ਲੱਗ ਗਈ ਜਿਹੜੀ ਐਂ ਜੇ ਕਰਦੀ ਸੀਗੀ ਆਹ ਕੋਈ ਚੱਕਰ ਨਹੀਂ ਬੁੱਕਾ ਤੇਰਾ ਫਾਦਰ ਐਂਡ ਆਈ ਵਾਂਟ ਟੂ ਗੋ ਅਬਰੋਡ ਫਾਰ ਮਾਈ ਫਰਦਰ ਸਟੱਡੀਜ਼ ਐਂਡ ਆਫਟਰ ਕੰਪਲੀਟਿੰਗ ਮਾਈ ਸਟੱਡੀਜ਼ ਆਈ ਵਿਲ ਕਮ ਬੈਕ ਟੂ ਇੰਡੀਆ ਐਂਡ ਸੈਟਲ ਮਾਈ ਓਨ ਬਿਜ਼ਨਸ ਠੀਕ ਆ ਉਹ ਯਾਰ ਇੱਕ ਤਾਂ ਇੰਗਲਿਸ਼ ਵਾਲੀ ਗੋਡ ਆ ਜਿੱਦਾਂ ਉਹਨੂੰ ਦੱਸਿਆ ਵੀ ਭਾਈ ਮੇਰਾ ਬਾਇਓਡਾਟਾ ਤਾਂ ਇਹ ਹੈ ਹੁਣ ਉਹ ਦੰਦ ਕੱਢਣ ਲੱਗ ਗਏ ਮੈਂ ਤੁਹਾਡੀ ਬਹੁਤ ਲੋਕਾਂ ਦਾ ਕੁਐਸਚਨ ਹੁੰਦਾ ਵੀ ਤੇਰੀ ਆਈਲੈਟਸ ਕਿਵੇਂ ਹੋ ਗਈ ਤੂੰ ਕਿਵੇਂ ਬਾਹਰ ਆ ਗਿਆ ਤੈਨੂੰ ਤਾਂ ਆਉਂਦਾ ਜਾਂਦਾ ਹੀ ਨਹੀਂ ਕੁਛ ਪਹਿਲੀ ਗੱਲ ਤਾਂ ਬਈ ਜਿਹੜੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਓ ਇਹ ਲੈਣ ਪਹਿਲਾਂ ਬੋਲਣੀ ਸੀ ਬਟ ਉਹ ਮੈਂ ਲੈਣ ਪਹਿਲਾਂ ਬੋਲਦੀ ਹੂੰ ਕਿ ਯਾਰ ਡਿਫਰੈਂਟ ਗੱਲਬਾਤ ਆ ਕਹਿੰਦੇ ਜਲਕਾਟ 'ਚ ਮਾਹੌਲ ਹੈ ਸੋ ਆਈਲੈਟਸ ਤਾਂ ਬਈ ਤੁਹਾਨੂੰ ਅੱਜ ਪੂਰੀ ਕਹਾਣੀ ਦੱਸੂ ਮੇਰੀ ਕਿਵੇਂ ਆਈਲੈਟਸ ਹੋਈ ਆ ਹੈ ਨਾ ਕਿਵੇਂ ਬਾਹਰ ਆਇਆ ਆਈਲੈਟਸ ਦੀ ਦੱਸੂਗਾ ਬਾਹਰ ਆਉਣ ਦੀ ਚਲੋ ਕਦੇ ਫਿਰ ਵੀਡੀਓ 'ਚ ਬਤਾਉਂਗੇ ਲੰਬੀ ਪੈ ਜੂਗੀ ਆਈਲੈਟਸ 'ਚ ਨਾ ਜਦੋਂ ਆਪਾਂ ਆਈਲੈਟਸ ਕਰਦੇ ਹਾਂਗੇ ਉਹਨੂੰ ਕਈ ਕੁੜੀਆਂ ਮਿਲਦੀਆਂ ਨੇ ਕਈ ਮੁੰਡੇ ਮਿਲਦੇ ਆ ਕੁੜੀਆਂ ਨੂੰ ਕਈ ਮੁੰਡਿਆਂ ਨੂੰ ਕਈ ਕੁੜੀਆਂ ਮਿਲਦੀਆਂ ਨੇ ਅਤੇ ਜਿਹੜਾ ਕਿ ਉਹ ਸਭ ਤੋਂ ਬੇਕਾਰ ਡਿਸੀਜਨ ਹੁੰਦਾ ਆਪਣੀ ਜ਼ਿੰਦਗੀ ਦਾ ਵੀ ਆਪਾਂ ਕੋਈ ਉੱਧਰ ਕੁੜੀ ਜਾਂ ਮੁੰਡਾ ਪੇਪਰ ਕਰੀ ਜਾਂਦਾ ਹੁੰਦਾ ਦੇਖੀ ਜਾਂਦਾ ਹੁੰਦਾ ਆਪਾਂ ਨੂੰ ਸੋਹਣਾ ਲੱਗਦਾ ਆਪਾਂ ਉੱਧਰ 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 ਵੜ ਜਾਂਦੇ ਹਾਂ ਭਰਾਵੋ ਆਈਲੈਟਸ ਕਰ ਰਹੇ ਹੋ ਤਾਂ 12ਵੀਂ ਤੱਕ ਪੜ੍ਹ ਕੇ ਕਰ ਰਹੇ ਹੋ ਜਾਂ ਉਹ ਤੋਂ ਬਾਅਦ ਵੀ ਹੈ ਨਾ ਤੁਸੀਂ ਦੋ ਤਿੰਨ ਡਿਪਲੋਮੇ ਕਰਕੇ ਤੁਸੀਂ ਕਰਦੇ ਹੋਵੋਗੇ ਉਹ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਕੈਨੇਡਾ ਆ ਕੇ ਵੀ ਕਰ ਸਕਦੇ ਹੋ ਬਟ ਆਈਲੈਟਸ ਦੇ ਟਾਈਮ 'ਤੇ ਇਹ ਗੱਲ ਕਦੇ ਨਾ ਕਰਿਓ ਕਿਉਂਕਿ ਫਿਰ ਤੁਸੀਂ ਉਹਦੇ ਜੋਗੇ ਰਹਿ ਜਾਓਗੇ ਅਤੇ ਫਿਰ ਬਾਅਦ 'ਚ ਤੁਸੀਂ ਗਾਣਾ ਸੁਣਦੇ ਹੁੰਦੇ ਹੋ ਮੁੰਡੇ ਮੁੰਡੇ ਉਹ ਰਾਂਝੇ ਬਣੇ ਉਹਨਾਂ ਹੀਰਾਂ ਚੱਲੀਆਂ ਮਾਰੋ ਡਾਰੀ ਹੈ ਨਾ ਅਤੇ ਜਿਹੜੇ ਜਿਹੜੀਆਂ ਕੁੜੀ ਹੁੰਦੀਆਂ ਕੁੜੀਆਂ ਹੁੰਦੀਆਂ ਨੇ ਚਲੋ ਉਹ ਤਾਂ ਕਰ ਹੀ ਜਾਂਦੇ ਨੇ ਬਟ ਕਈ ਵਾਰ ਕੁੜੀਆਂ ਵਿਚਾਰੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਫਿਰ ਉਹਨਾਂ ਨੂੰ ਵੀ ਇਹੋ ਜਿਹੇ ਗਾਣੇ ਸੁਣਨੇ ਪੈ ਸਕਦੇ ਹੈਗੇ ਕਿ ਕੁੜੀਓ ਹੀਰਾ ਬਣਾਉਣਾ ਰਾਂਝੇ ਚੱਲੇ ਮਾਰੋ ਡਾਰੀ ਖੋ ਪੁੱਠਾ ਵੀ ਗਾਣਾ ਬਣ ਸਕਦਾ ਮੇਰੇ ਮਿੱਤਰੋਂ ਮੇਰੀ ਗੱਲ ਸੁਣ ਲਓ ਹੁਣ ਮੇਰੀ ਆਈਲੈਟਸ ਦਾ ਕੀ ਸੀਗਾ ਜਦੋਂ ਮੈਂ ਆਈਲੈਟਸ ਕਰਦਾ ਸੀ ਪਹਿਲੀ ਗੱਲ ਤਾਂ ਮੈਂ ਪੜ੍ਹਾਈ 'ਚ ਲੋਕ ਕਹਿੰਦਾ ਸੀ ਇਹ 70-75% ਵਾਲੇ ਸੀਗੇ ਮੈਂ ਕਹਿੰਦਾ ਮੈਂ 60 ਵਾਲਾ ਹੀ ਸੀਗਾ ਬਈ 60 ਤੋਂ ਵੀ ਘੱਟ ਹੀ ਆਉਂਦੇ ਰਹੇ ਹੈਗੇ ਹੈ ਨਾ ਇਹ ਤੋਂ ਵੱਧ ਨਹੀਂ ਥੋੜ੍ਹਾ ਜਿਹਾ ਮੈਂ ਕਹਿੰਦਾ ਹੁਣ ਮੇਰੇ ਘਰ ਦੇ ਕਹਿਣਗੇ ਵੀ ਤੂੰ ਜਮਾਂ ਹੀ ਕੱਚਾ ਜਿਹਾ ਲਾਈ ਜਾਣਾ ਆਪਦੇ ਆਪ ਨੂੰ ਪਰ ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ ਸੱਚ ਹੀ ਬੋਲੀ ਜਾਣਾ ਵੀਰੇ ਆਪਾਂ ਮੇਰੇ 60% ਹੀ ਆਉਂਦੇ ਹੁੰਦੇ ਸੀਗੇ ਹੈ ਨਾ ਪਰ ਠੀਕ ਆ ਬਾਬੇ ਨੇ ਭੇਜਤਾ ਇੱਥੇ ਜਿਹੜੇ ਵਾਲੇ 90% ਵੀ ਲਈ ਬੈਠੇ ਹੈ ਨਾ ਉਹ ਵੀ ਕਹਿੰਦੇ ਵੀ ਬਾਈ ਤੂੰ ਘੈਂਟ ਹੈ 90% ਨਾਲ ਕੀ ਖੜ ਲਿਆ ਉਹ ਵੀ ਬਾਹਰ ਆਇਆ ਮੈਂ ਹੀ ਬਾਹਰ ਆਇਆ ਕੀ ਕੁਛ ਗਿਆ ਉਵੇਂ ਦੂਰੇ ਹੋਈ ਜਾਣੇ ਪੜ੍ਹ ਪੜ੍ਹ ਕੇ ਇੱਥੇ ਜਿਹੜਾ ਸੈਂਡ ਥੀਟਾ ਕੋਸ ਥੀਟਾ ਉਹ ਤਾਂ ਕੰਮ ਆਉਂਦਾ ਨਹੀਂ ਆਇਆ ਕਿਸੇ ਦੇ ਆਇਆ ਜਿਹੜਾ ਬਾਹਰ ਆਇਆ ਕਿਸੇ ਨੇ ਕਹਿੰਦਾ ਬਈ ਕੋਸ ਥੀਟਾ ਇੱਥੇ ਲੱਗ ਗਿਆ ਇੰਨਾ ਡਿਵੀਜ਼ਨ ਬਾਏ ਇੰਨਾ ਇੰਨਾ ਮਲਟੀਪਲਾਈ ਬਾਏ ਇੰਨਾ ਮਾੜਾ ਮੋਟਾ ਹੁੰਦਾ ਇੱਥੇ ਕੈਲਕੂਲੇਟਰ ਚੱਕੀ ਪੜਦਾ ਕਲਾਸਾਂ 'ਚ ਕੈਲਕੂਲੇਟਰ ਅਲਾਊਡ ਕਰ ਦਿੰਦੇ ਆ ਵੀ ਯੂਜ਼ ਕਰੋ ਅਤੇ ਬਸ ਹੋ ਜਾਓ ਵਿਹਲੇ ਹੁਣ ਜਦੋਂ ਮੈਂ ਪਹਿਲੀ ਵਾਰ ਆਈਲੈਟਸ ਲੱਗਿਆ ਮੈਂ ਲੱਗਿਆ ਬਰਨਾਲੇ 16 ਏਕੜ 'ਚ ਇੰਗਲਿਸ਼ ਸਕੂਲ ਵਾਲਿਆਂ ਨੇ ਮਾਂ ਕਹਿੰਦੀ ਸਕੂਲ ਸੋ ਭੁਲੇਖਾ ਦੋ ਹੋਣੇ ਨਾ ਇੰਗਲਿਸ਼ ਸਕੂਲ ਅਤੇ ਸਕੂਲ ਇੰਗਲਿਸ਼ ਸਕੂਲ ਵਾਲਿਆਂ ਨੇ ਲੱਗਿਆ ਅਤੇ ਲੱਗ ਕੇ ਭਾਈ ਮਹਾਂ ਵੀ ਕਿਆ ਕਰਵਾਤਾ ਹੈ ਹੈ ਨਾ ਮਹਾਂ ਮਾਹੌਲੀ ਵਾਲਾ ਸਮਝ ਰਹੇ ਹੋ ਤੁਸੀਂ ਹੁਣ ਇਹ ਉਮਰ 'ਚ ਹੋਰ ਫਿਰ ਵੀ ਹੋ ਜਾਂਦਾ ਨਾ ਮਾੜਾ ਮੋਟਾ ਜਾ ਕੇ ਯਾਰ ਵੀ ਯਾਰ ਚੜ੍ਹੀ ਹੈ ਜਵਾਨੀ ਮੁੰਡੇ ਪਹਿਲੇ ਪੈਰ ਦੀ ਹੈ ਨਾ ਜਿਵੇਂ ਉਹ ਹੁੰਦਾ ਨਾ ਗਾਣਾ ਫਾਇਦਾ ਕੀ ਜੱਟ ਦਾ ਜਵਾਨੀ ਦਾ ਬਟ ਜਵਾਨੀ ਐਂ ਲੈ ਜਾਂਦੀ ਹੁੰਦੀ ਆ ਦੋ ਤਰ੍ਹਾਂ ਦੇ ਨਾਲ ਜਦੋਂ ਅਗਲੇ ਦੇ ਬੈਂਡ ਨਾ ਆਉਣ ਅਤੇ ਦੂਜੀ ਤਰ੍ਹਾਂ ਜੇ ਉੱਥੇ ਆਈਲੈਟਸ ਸੈਂਟਰ ਮੁਹਰੇ ਕਿਸੇ ਦੇ ਘੁੱਟ ਪੈ ਜਾਏ ਮੇਰੇ ਨਾਲ ਦਿਆਂ ਦੇ ਬਹੁਤ ਦੇ ਪਈਏ ਪਰ ਮੈਂ ਬਚਿਆ ਵਾਂ ਕਿਉਂਕਿ ਮੈਂ ਭੂੰ ਰਾਸ਼ਕੀ ਤੋਂ ਬਹੁਤ ਦੂਰ ਰਿਹਾਂਗਾ ਕਿਉਂਕਿ ਮੈਨੂੰ ਪਤਾ ਸੀ ਬਈ ਵੀ ਇਹ ਤਾਂ ਬਾਅਦ 'ਚੋਂ ਵੀ ਹੋ ਜੂਗਾ ਆਈਲੈਟਸ ਕਰ ਲਓ ਪਰ ਪੜ੍ਹਾਈ 'ਚੋਂ ਨਲਾਇਕ ਹੋਣ ਕਰਕੇ ਮੈਥੋਂ ਆਈਲੈਟਸ ਔਖੀ ਲੱਗਦੀ ਸੀ ਕਿਉਂਕਿ ਕੌਨਫੀਡੈਂਸ ਨਹੀਂ ਸੀਗਾ ਕਿਉਂਕਿ ਕੌਨਫੀਡੈਂਸ ਤਾਂ ਨਹੀਂ ਸੀ ਕਿਉਂਕਿ ਪਹਿਲੀ ਗੱਲ ਤਾਂ ਮੋਟਾ ਹੀ ਬਹੁਤ ਸੀਗਾ ਮੈਂ ਹੁਣ ਵੀ ਹੈਗਾ ਬਟ ਹੁਣ ਮੇਰਾ ਭਾਰ ਹੈਗਾ ਚਲ ਭਾਰ ਦੀ ਗੱਲ ਛੱਡੋ ਉਦੋਂ ਮਤਲਬ ਮੈਂ ਇੰਨਾ ਚੌੜਾ ਸੀ ਮੇਰਾ ਮੂੰਹ ਇੰਨਾ ਇੰਨਾ ਕੁ ਚੌੜਾ ਹੋਊਗਾ ਹੁਣ ਠੀਕ ਆ ਥੋੜ੍ਹਾ ਜਿਹਾ ਨਾ ਅਤੇ ਜਦੋਂ ਵੀ ਮੈਨੂੰ ਖੜ੍ਹਾ ਕਰਕੇ ਕਿਹਾ ਕਰਨ ਵੀ ਭਾਈ ਆਕਾਸ਼ਦੀਪ ਸਿੰਘ ਆ ਬੋਲ ਸਪੀਕਿੰਗ ਦੇ ਮੈਂ ਆਕਾਸ਼ਦੀਪ ਸਿੰਘ ਕੀ ਬੋਲੇ ਨਹੀਂ ਆਉਂਦੀ ਸੀ ਗੱਲ ਕੋਈ ਯਾਰ ਉੱਤੋਂ ਦੀ ਮੇਰੇ ਨਾਲ ਦੇ ਸਾਰੇ ਜਦੋਂ ਅਸੀਂ 12ਵੀਂ ਕਰਕੇ ਆ ਗਏ ਜਿਨ੍ਹਾਂ ਨੇ 12ਵੀਂ ਪਾਸ ਕਰੀ ਸਾਰੇ ਇਕੱਠੀ ਲੱਗ ਗਏ ਸੀ ਇੰਗਲਿਸ਼ ਸਕੂਲ 'ਚ ਹੈ ਨਾ ਟੋਲੀ ਬਣਾ ਕੇ ਖੜ੍ਹ ਜਾਣਾ ਬਈ ਟੋਲਾ ਬਣਾ ਕੇ ਉੱਥੇ ਵੀ ਭਾਈ ਹਾਂ ਜੀ ਐਂ ਜੇ ਕੋਈ ਲੰਘਦਾ ਹੈ ਨਾ ਉਹਨੂੰ ਅੱਗ ਚੱਕ ਲੈਂਦੇ ਵੀ ਹਾਂ ਵੀ ਦੱਸ ਪਰ ਇੱਕ ਚੀਜ਼ ਦਾ ਫਾਇਦਾ ਨਹੀਂ ਕੋਈ ਕਿਉਂਕਿ ਚਲ ਮੈਂ ਟੋਲਿਆਂ ਤੋਂ ਫਿਰ ਵੀ ਥੋੜ੍ਹੇ ਟਾਈਮ ਤੱਕ ਬਾਹਰ ਆ ਗਿਆ ਸੀਗਾ ਜਿਹੜੇ ਅੱਖਾਂ ਚੱਕੀ ਗਏ ਲੋਕਾਂ ਨੂੰ ਹੋ ਜਾਏ ਵੀ ਅੱਖਾਂ ਚੱਕੀ ਜਾਂਦੇ ਉਹਨਾਂ ਨੂੰ 2-3 ਸਾਲ ਹੋ ਗਏ 2-3 ਸਾਲ ਮੈਨੂੰ ਹੋਰ ਚੱਕਣਗੇ ਉਹ ਤੋਂ ਬਾਅਦ ਘਰਦਿਆਂ ਨੇ ਗਲਾਂ ਗੁਲਾਂ ਕੱਢ ਕੇ ਉਹਨਾਂ ਨੂੰ ਮੈਨੂੰ ਲੱਗਦਾ ਪਰਾਂ ਕਰ ਦੇਣਾ ਵੀ ਤੁਸੀਂ ਨਾ ਹੀ ਕਰੋ ਕੁਛ ਬਹਿ ਜਾਓ ਟੈਕ ਕੇ ਹੈ ਨਾ ਜਾਂ ਦੁਕਾਨ ਦੁਕਾਨ 'ਤੇ ਲੱਗ ਜਾਣਗੇ ਜਾਂ ਫਿਰ ਖੇਤੀਬਾੜੀ 'ਚ ਲੱਗ ਜਾਣਗੇ ਜਾਂ ਫਿਰ ਜਿਹੜੇ ਬਾਹਲੀ ਰਿਚ ਕਿੱਡਾ ਪਏ ਉਹਨਾਂ ਦਾ ਆਪਦਾ ਬਿਜ਼ਨਸ ਹੈ ਉਹਨਾਂ ਦਾ ਲੋੜ ਹੀ ਕਿ ਉਹਦਾ ਚਾਹੇ ਅੱਖਾਂ ਛੱਡ ਚਾਹੇ ਲੱਤਾਂ ਮਹਾਂ ਸਾਰ ਕੁਝ ਚੱਕੀ ਖੜ੍ਹਨ ਹੈ ਨਾ ਉਹਨਾਂ ਦਾ ਵੀ ਅੱਡ ਗੱਲ ਆ ਹੁਣ ਉੱਥੇ ਮੇਰੇ ਘਰਦਿਆਂ ਨੇ ਦੇਖਿਆ ਵੀ ਭਾਈ ਆਈਲੈਟਸ ਤਾਂ ਕਰ ਨਹੀਂ ਰਿਹਾ ਹੈ ਕਿਉਂ ਨਹੀਂ ਕਰ ਰਿਹਾ ਪਤਾ ਸੀਗਾ ਵੀ ਮੇਰੇ ਫਰਕ ਪੈ ਨਹੀਂ ਰਿਹਾ ਉਹ ਮੌਕ ਟੈਸਟ ਜੇ ਹੁੰਦੇ ਹੁੰਦੇ ਨਾ ਉੱਥੇ ਮੇਰਾ ਨੰਬਰ ਆਉਂਦੇ ਨਹੀਂ ਸੀਗਾ ਮੈਂ ਘਰੇ ਸੱਚ ਦੱਸਦਾ ਸੀ ਸ਼ੁਰੂ ਤੋਂ ਮੈਂ ਸੱਚ ਦੱਸਿਆ ਗਾ ਝੂਠ ਮੈਂ ਕਿਸੇ ਗੱਲ 'ਤੇ ਨਹੀਂ ਬੋਲਿਆ
ਉਹ ਯਕੀਨ ਕਰਨ ਨਾ ਕਰਨ ਉਹ ਅੱਡ ਗੱਲ ਹੈ ਨਾ। ਸੋ ਮੈਨੂੰ ਘਰ ਦੇ ਕਹਿੰਦੇ ਵੀ ਤੇਰੇ ਨਾਲ ਦੇ ਮੁੰਡੇ ਚੰਡੀਗੜ੍ਹ ਆ ਗਏ, ਮੇਰੇ ਡੈਡੀ ਦਾ ਫਰੈਂਡ ਸੀਗਾ ਉਹਦਾ ਮੁੰਡਾ ਸੀਗਾ ਅਤੇ ਉਹ ਮੈਨੂੰ ਵੀ ਜਾਣਦਾ ਸੀ ਮੇਰੇ ਸਕੂਲ 'ਚ ਪੜ੍ਹਿਆ ਹੈਗਾ ਅਤੇ ਇੱਕ ਉਹਦਾ ਹੋਰ ਫਰੈਂਡ ਸੀਗਾ, ਉਹ ਦੋ ਜਣੇ ਤੀਜਾ ਮੈਂ ਕਹਿੰਦਾ ਤੁਹਾਨੂੰ ਚੰਡੀਗੜ੍ਹ ਲਾ ਦਿੰਦੇ ਹੈਗੇ। ਮੈਂ ਮੱਥੇ 'ਤੇ ਮਾਰਿਆ ਹੱਥ, ਮੈਂ ਕਿਹਾ ਜਿਹੜਾ ਬੰਦਾ ਬਰਨਾਲੇ ਨਹੀਂ ਪੜ੍ਹ ਰਿਹਾ ਇਹ ਚੰਡੀਗੜ੍ਹ ਪੜ੍ਹਾਉਣ ਨੂੰ ਗੱਲ ਕਰਦਾ, ਚੰਡੀਗੜ੍ਹ ਤਾਂ ਫਿਰ ਪੜ੍ਹ ਲਿਆ ਹੈ, ਲਾ ਕੇ ਪਟਵਾਰੀ ਆਊਂ ਫਿਰ ਤਾਂ ਮੈਂ ਬਾਪੂ ਮੈਂ ਅਤੇ ਪਰ ਫਿਰ ਵੀ ਮੈਂ ਕਿਹਾ ਚਲੋ ਕੋਈ ਕੋਈ ਚੱਕਰ ਨਹੀਂ ਚੱਲਿਆ ਹੈ ਨਾ ਭਾਈ। ਚੰਡੀਗੜ੍ਹ ਨੂੰ ਵਗ ਗਏ ਅਸੀਂ ਮੋਹਾਲੀ, ਮੋਹਾਲੀ 7 ਫੇਸ 'ਚ ਗਏ ਸੀਗੇ, ਕੈਰੀਅਰ ਕ੍ਰੀਏਟਰਸ ਇੰਸਟੀਟਿਊਟ ਹੈਗਾ ਅਤੇ ਬੜਾ ਕੋਈ ਚਾਅ ਹੋਇਆ ਵਾ ਬਈ ਚੰਡੀਗੜ੍ਹ ਆ ਗਏ, ਚੰਡੀਗੜ੍ਹ ਆ ਗਏ ਹੈ ਨਾ ਵੀ, ਕਿਉਂਕਿ ਮੇਰੇ ਨਾਲ ਦੇ ਕਈ ਪਹਿਲਾਂ ਵੀ ਉੱਥੇ ਸੀਗੇ ਹੈ ਨਾ, ਕਦੇ ਉਹਨਾਂ ਨੂੰ ਮਿਲਣ ਵਗ ਗਿਆ ਮਾੜਾ ਮੋਟਾ ਜਿਹਾ। ਬਟ ਮੈਂ ਹੁਣ ਮੈਨੂੰ ਕਿਉਂਕਿ ਥੋੜ੍ਹੀ ਜ਼ਿੰਮੇਵਾਰੀ ਥੋੜ੍ਹੀ ਸਮਝਦਾ ਹੁੰਦਾ ਮੈਂ ਵੀ ਯਾਰ ਘਰ ਨੇ ਭੇਜਿਆ ਹੈ ਨਾ ਵੀ ਪੁੱਤ ਪੜ੍ਹ ਲਾ, ਹੁਣ ਪੜ੍ਹਨ ਨੂੰ ਭੇਜਿਆ ਗਿਆ ਇੱਥੇ ਆ ਕੇ ਮੈਂ ਗੇੜੇ ਕੱਢਣ 'ਤੇ ਲਾਤਾ ਉਹਦਾ ਕੁਛ ਸੈਂਸ ਨਹੀਂ ਬਣਦੀ। ਚਲੋ ਜੀ ਆਪਾਂ ਵੀ ਲਾ ਕੇ ਉੱਥੇ ਜਦੋਂ ਮੈਨੂੰ ਪਹਿਲੇ ਦਿਨ ਮੈਨੂੰ ਹੁਣ ਉੱਥੇ ਜਿਹੜੇ ਚੰਡੀਗੜ੍ਹ ਵਾਲਾ ਹੁੰਦਾ ਉਹ ਜਾਣ ਤੁਹਾਨੂੰ ਤਾਂ ਅੰਗਰੇਜ਼ੀ ਬਹੁਤ ਆਉਂਦੀ ਆ, ਹੁਣ ਮੇਰੇ ਵਰਗਾ ਵਿਚਾਰਾ ਭੋਲਾ ਪੰਛੀ ਮੈਨੂੰ ਕੀ ਆਉਂਦਾ ਸੀ, ਉਹ ਤਾਂ ਮੈਂ ਤਾਂ ਸਮਝ ਲੱਗਿਆ ਬੜਾ ਲੋਲਾ ਜਿਹਾ ਬੰਦਾ ਹੁੰਦਾ ਸੀਗਾ ਮੈਨੂੰ ਤਾਂ। ਹੁਣ ਮੈਂ ਥੋੜ੍ਹੀਆਂ ਗੱਲਾਂ ਬੋਲਣ ਲੱਗਿਆ ਕਿ ਮੇਰੇ ਘਰ ਦੇ ਸੋਚਦਾ ਪੁੱਤ ਐਡੀ ਸਹੀ ਤਰ੍ਹਾਂ ਚੇਂਜ ਕਿਵੇਂ ਆ ਗਿਆ, ਤੂੰ ਇੰਨਾ ਬੋਲਣ ਕਿਵੇਂ ਲੱਗ ਗਿਆ। ਮੈਨੂੰ ਨਹੀਂ ਪਤਾ ਇਹ ਤਾਂ ਹੁਣ ਟੈਲੈਂਟ ਆਇਆ ਅੰਦਰ ਲੁਕਿਆ ਵਾ ਸੀ, ਹਿਡਨ ਟੈਲੈਂਟ ਸੀਗਾ ਬਾਹਰ ਆ ਗਈ, ਹੁਣ ਤਾਂ ਦੇਖੋ ਹੁਣ ਨਹੀਂ ਰੋਕਦਾ ਮੈਂ, ਹੁਣ ਚਾਹੇ 100 ਬੰਦੇ ਜੇ ਕਹਿੰਦੇ ਬੋਲ ਜੋ ਜੀ ਕਰੂੰ ਉਹ ਬੋਲੂੰਗਾ ਠੀਕ ਆ। ਅਤੇ ਦੂਜੀ ਗੱਲ ਹੁਣ ਜਦੋਂ ਮੈਂ ਉੱਥੇ ਮੈਨੂੰ ਕਹਿੰਦੇ ਮੈਡਮ ਕਹਿੰਦੀ ਬੋਲ, ਮੈਂ ਕੀ ਬੋਲਾਂ ਭਾਈ, ਮੈਨੂੰ ਕਹਿੰਦੇ ਆਪਦੇ ਬਾਰੇ ਦੱਸ, ਮੈਂ ਕਿਹਾ ਜੀ ਮਾਈ ਨੇਮ ਆਕਾਸ਼ਦੀਪ ਸਿੰਘ ਫਰੋਮ ਬਰਨਾਲਾ, ਆਈ ਕੰਪਲੀਟ ਮਾਈ 12th ਕਲਾਸ ਵਿਦ ਮੈਡੀਕਲ ਸਟਰੀਮ ਐਂਡ ਮਾਈ ਫੈਮਿਲੀ ਮਾਈ ਮਦਰ ਫਾਦਰ ਐਂਡ ਮੀ ਦੈਟਸ ਇਟ। ਮੇਰੇ ਵੱਲੋਂ ਤਾਂ ਮੈਂ ਪਰਫੈਕਟ ਬੋਲਿਆ ਸੀ ਉਹਨਾਂ ਨੂੰ ਆਪਦੀ ਇੰਟਰਵਿਊ ਦਿੱਤੀ, ਕੀ ਹੁੰਦੀ ਹੈਗੀ ਉਹ ਜੋ ਵੀ ਹੁੰਦਾ ਭੁੱਲ ਗਿਆ ਕੀ ਕਹਿੰਦੇ ਹੁੰਦੇ ਉਹਨੂੰ ਹੈ ਨਾ, ਵੀ ਆਪਦੇ ਵੱਲੋਂ ਇਹ ਵੀ ਪਰਫੈਕਟ ਉਹਨੂੰ ਦੱਸਿਆ ਵੀ ਭਾਈ ਮੇਰਾ ਬਾਇਓਡਾਟਾ ਤਾਂ ਇਹ ਹੈ। ਹੁਣ ਉਹ ਦੰਦ ਕੱਢਣ ਲੱਗ ਗਏ, ਮੈਂ ਤੁਹਾਡੀ ਭੈਣ ਨੂੰ ਮੈਂ ਹਾਲੋ ਮੈਂ ਤੁਹਾਨੂੰ ਵੀ ਕਹਿਤਾ ਹੈ ਨਾ ਵੀ ਗੱਲ ਆ ਕੋਈ ਯਾਰ ਦੰਦ ਕੱਢੀ ਉਹਨੂੰ ਕਹਿੰਦਾ ਬੰਦਾ ਮਸਲਾ ਹੌਸਲੇ ਨਾਲ ਬੋਲਦਾ ਗਾ। ਮੈਨੂੰ ਕਹਿੰਦੇ ਤੈਨੂੰ ਕਹਿੰਦੇ ਪ੍ਰੈਕਟਿਸ ਦੀ ਲੋੜ ਆ ਜੀ, ਮੈਂ ਸੋਚਿਆ ਮੈਂ ਕਿਹਾ ਯਾਰ ਮੰਮੀ ਡੈਡੀ ਬਾਰੇ ਦੱਸਤਾ, ਆਪਦੇ ਬਾਰੇ ਦੱਸਤਾ, ਘਰ ਦੇ ਬਾਰੇ ਦੱਸਤਾ, ਵੀ ਮੈਂ ਆਪਦੀ ਕਲਾਸ ਬਾਰੇ ਦੱਸਤਾ, ਹੋਰ ਤੁਹਾਨੂੰ ਕੀ ਦੱਸਦਾ ਹੈ, ਮੈਂ ਵੀ ਹੁਣ ਨਿੱਕਰ ਕਿਹੜੇ ਰੰਗ ਦੀ ਪਈ ਤੁਹਾਨੂੰ ਇਹ ਦੱਸਦਾ ਮੈਂ, ਸਮਝ ਨਹੀਂ ਆਉਂਦੀ ਯਾਰ। ਫਿਰ ਮੈਨੂੰ ਦੂਜੇ ਦਿਨ ਮੈਨੂੰ ਫੇਟ ਆਇਆ, ਫਿਰ ਮੈਂ ਥੋੜ੍ਹਾ ਜਿਹਾ ਸਮਾਰਟ ਬਣ ਗਿਆ, ਆਸੇ ਪਾਸੇ ਮੈਂ ਦੇਖਿਆ, ਮੈਂ ਕਿਹਾ ਰੌਣਕ ਮੇਲਾ ਹੈ, ਸਮਝ ਰਹੇ ਹੋ ਹੈ ਨਾ। ਇੱਕ ਕੁੜੀ ਸੀਗੀ ਚੰਡੀਗੜ੍ਹ ਦੀ ਉੱਥੇ, ਉਹ ਚੰਡੀਗੜ੍ਹ ਤੋਂ ਆਉਂਦੀ ਸੀ ਮੋਹਾਲੀ ਅਤੇ ਹਾਂ ਐਂ ਜੀ ਸੀਗਾ, ਅਤੇ ਭਾਈ ਉਹ ਬੜੀ ਭਾਈ ਨਖਰਾ ਉਹਦਾ ਐਟੀਟਿਊਡ ਉਹਦਾ ਭਾਈ ਐਂ ਐਂ ਝੱਕੇ ਐਂ ਐਂ ਉਂਗਲ ਰੱਖ ਲਿਆ ਕਰੇ ਉਹ ਐਂ ਕਰੀ ਜਾਵੇ ਭਾਈ ਉਹ। ਮੈਂ ਕਿਹਾ ਬਈ ਹੈਗੀ ਤਾਂ ਘੰਟਾ ਕੀ ਮਰ ਜਾਣੀ, ਕੋਈ ਚੱਕਰ ਨਹੀਂ ਬੁੱਕੇ, ਮੈਂ ਕਿਹਾ ਆ ਗਿਆ ਤੇਰੇ ਵੱਲ, ਕਿਉਂਕਿ ਚਾਹੇ ਜੱਟ ਮੋਟਾ ਸੀ ਚਾਹੇ ਜੱਟ ਦਾ ਦਿਮਾਗ ਭੋਲਾ ਜਿਹਾ ਸੀਗਾ ਬੱਚਿਆਂ ਵਾਲਾ ਸੀਗਾ, ਪਰ ਐਡਾ ਭੋਲਾ ਵੀ ਨਹੀਂ ਕੋਈ ਹੁੰਦਾ ਹੈ ਨਾ। ਮੈਂ ਭਾਈ ਦੇਖੀ ਮੇਰਾ ਇੱਕ ਆੜੀ ਸੀਗਾ ਬਰਨਾਲੇ ਦਾ ਪਾਰਸ, ਉਹਦਾ ਸਟੂਡੀਓ ਆ ਹੁਣ, ਅਤੇ ਉਹ ਉਹਨੂੰ ਫੋਟੋਗ੍ਰਾਫੀ ਦਾ ਬੜਾ ਸ਼ੌਂਕ ਸੀ, ਉਹਨੇ ਪੋਸਟਰ ਬਣਾ ਕੀਤਾ ਸੀਗਾ ਮੈਨੂੰ ਗਾਣੇ ਦਾ ਕਿ ਦਿਲ ਟੁੱਟਦਾ। ਹੁਣ ਦਿਲ ਟੁੱਟਦਾ ਗਾਣਾ ਭਾਈ ਆਪਾਂ ਉਈ ਉਹਨੇ ਬਣਾ ਕੇ ਲਿਖਤਾ, ਲਿਰਿਕਸ ਪਾਏ ਇਹ ਸਿੰਗਰ ਆਕਾਸ਼ ਸਿੱਧੂ, ਸਾਰਾ ਕੁਝ ਲਿਖਤਾ ਭਾਈ ਉਹਨੇ, ਵੀਡੀਓ ਬਾਏ ਪਰਮੀਸ਼ ਵਰਮਾ ਨਾਲ, ਪਰਮੀਸ਼ ਵਰਮਾ ਦੀ ਫੋਟੋ ਲਾਤੀ, ਜੇ ਹੋਇਆ ਤਾਂ ਮੈਂ ਇੱਥੇ ਅਟੈਚ ਕਰੂੰਗਾ, ਜੇ ਨਾ ਹੋਇਆ ਚਲੋ ਕੋਈ ਚੱਕਰ ਨਹੀਂ ਹੈ ਨਾ, ਫਿਰ ਦੇਖ ਲਾਂਗੇ ਕਦੇ। ਅਤੇ ਮੈਂ ਭਾਈ ਦੂਜੇ ਦਿਨ ਮੈਂ ਫਿਰ ਬੋਲਿਆ, ਮੈਂ ਦੇਖ ਦੂਖ ਕੇ ਜੇ ਮੈਂ ਕਿਹਾ ਮਾਈ ਨੇਮ ਇਜ਼ ਕਾਦਰ ਸਿੰਘ ਆਈ ਐਮ ਫਰੋਮ ਬਰਨਾਲਾ ਐਂਡ ਇਨ ਮਾਈ ਫੈਮਿਲੀ ਵੀ ਆਰ 3 ਮੈਂਬਰ ਸੀ, ਮੀ ਮਾਈ ਮਦਰ ਫਾਦਰ ਐਂਡ ਮੀ ਹੈ ਨਾ। ਅਤੇ ਮੈਂ ਕਿਹਾ ਮੈਨੂੰ ਕਹਿੰਦੇ ਲਈ ਹੋਬੀਜ਼ ਕੀ ਹੈ, ਮੈਂ ਕਿਹਾ ਮਾਈ ਹੋਬੀਜ਼ ਆਰ ਸਿੰਗਿੰਗ, ਮੈਂ ਕਿਹਾ ਵਿਦ ਇਨ ਫਿਊ ਮੰਥਸ ਮੇਰਾ ਗਾਣਾ ਆ ਰਿਹਾ ਜੀ, ਦੇਖੋ ਉਹਦੇ ਨਾਲ ਕੀ ਆ ਉਹ ਪਰਮੇਸ਼ ਵਰਮੇ ਨਾਲ, ਮੈਂ ਕਿਹਾ ਉਹਦੀ ਵੀਡੀਓ ਆ ਪਰਮੇਸ਼ ਵਰਮਾ ਉਦੋਂ ਬਹੁਤ ਚੱਲਿਆ ਸੀਗਾ, ਪਰਮੇਸ਼ ਵਰਮਾ ਫੇਮਸ ਹੈ ਨਾ। ਅਤੇ ਕਹਿੰਦੀ ਉਹ ਸੀਰੀਅਸਲੀ, ਮੈਂ ਕਿਹਾ ਹਾਂ ਜੀ। ਅਤੇ ਕਹਿੰਦੀ ਪਰੂਫ, ਕਹਿੰਦੀ ਮੈਂ ਮਾਰੀ ਜਾਂਦਾ, ਮੈਂ ਕਿਹਾ ਦੇਖੋ ਜੀ ਫੋਨ ਤਾਂ ਮੇਰਾ ਫੋਟੋ ਫਾਟਾ ਤਾਂ ਮੈਂ ਲੈਪਟੋਪ 'ਚ ਰੱਖਦਾ ਆਪਣੀ ਵੀਡੀਓ ਸਾਰਾ ਪ੍ਰੋਸੈਸਿੰਗ ਕਰਕੇ ਉਹਦੇ 'ਚ, ਉਹ ਸੁੱਟ ਗਿਆ ਮੈਂ ਗੱਪ ਹੀ ਸਿੱਟਣੇ ਆ ਬੋਲੀ ਚੱਲੋ, ਕਿਉਂਕਿ ਉਹ ਮੈਨੂੰ ਫਿਰ ਪੰਜਾਬੀ 'ਚ ਪੁੱਛਣ ਲੱਗ ਗਏ ਸੀ ਨਾ ਉਹ, ਜਦੋਂ ਪਰਮੇਸ਼ ਵਰਮਾ ਦਾ ਨਾਮ ਲਿੱਤਾ ਮੈਂ, ਮੈਂ ਫਿਰ ਪੰਜਾਬੀ ਸਿੱਟਣ ਦਾ 20 ਵਰਗਾ ਸੀਗਾ, ਅਤੇ ਉਹਨਾਂ ਨੂੰ ਕਹਿਤੀਆਂ ਗੱਲਾਂ। ਅਤੇ ਮੁੜ ਕੇ ਭਾਈ ਉਹ ਕੁੜੀ ਮੈਨੂੰ ਨੋਟਿਸ ਕਰਨ ਲੱਗ ਗਈ ਜਿਹੜੀ ਐਂ ਜੇ ਕਰਦੀ ਸੀਗੀ, ਮੈਂ ਕੋਈ ਚੱਕਰ ਨਹੀਂ ਬੁੱਕਾ ਤੈਨੂੰ ਐਂ ਕਰਕੇ ਨੱਕ ਚੁੰਗਲਾਂ ਮਾਰ ਲਾ ਦਿੰਦਾ ਮੈਂ। ਅਤੇ ਉਹ ਤੋਂ ਬਾਅਦ ਦੂਜੇ ਦਿਨ ਕੀ ਉਹ ਤੋਂ ਮੈਂ ਨਾ ਜਦੋਂ ਅਸੀਂ ਬਾਹਰ ਨਿਕਲੇ ਟੈਸਟ ਵੇਲੇ, ਕਹਿੰਦੀ ਅਰੇ ਕਾਸ਼ ਤੇਰਾ ਗਾਣਾ ਆਉਣਾ ਹੈ, ਮੈਂ ਕਿਹਾ ਹਾਂ ਮੇਰਾ ਗਾਣਾ ਆਉਣਾ ਹੈ। ਅਤੇ ਕਹਿੰਦੀ ਮੇਰੇ ਬਾਈ ਕਾ ਵੀ ਗਾਣਾ ਆਉਣਾ ਹੈ, ਮੈਂ ਕਿਹਾ ਠੀਕ ਨਹੀਂ ਆਇਆ ਹੈ, ਮੈਂ ਕਿਹਾ ਠੀਕ ਹੈ। ਕਹਿੰਦੀ 1 ਮਿਲੀਅਨ, ਕਹਿੰਦੀ ਉਸਕਾ ਵਿਊ ਵੀ ਹੋ ਗਿਆ, ਮੈਂ ਕਿਹਾ ਠੀਕ ਹੈ ਅੱਛੀ ਬਾਤ ਹੈ, ਮੈਂ ਉਹੀ ਐਟੀਟਿਊਡ ਦੇ ਜਾਪਦੇ ਜਾਣਾ, ਮੈਂ ਮਰ ਜਾਣੀ ਦੇਖਣ ਨੂੰ ਤੂੰ ਸੋਹਣੀ ਆ, ਪਰ ਮੈਂ ਕਿਹਾ ਤੂੰ ਦਿਮਾਗ ਤੋਂ ਮੈਨੂੰ ਜਮਾਂ ਹੀ ਉਹ ਲੱਗਦੀ ਆ। ਚਲੋ ਜੀ ਹੁਣ ਜੇ ਤੂੰ ਵੀਡੀਓ ਦੇਖਦੀ ਆ ਤਾਂ ਚੱਲ ਕੋਈ ਨਾ ਗੁੱਸਾ ਨਾ ਕਰੀ, ਦੇਖ ਤੇਰਾ ਕਿਹੜਾ ਚਿਹਰਾ ਆਇਆ ਹੈ ਨਾ। ਅਤੇ
ਦੂਜੇ ਦਿਨ ਭਾਈ ਸਕੂਟਰੀ ਉਹਨੇ ਲਾਈ, ਮੈਂ ਮਾਮੇ ਨਾਲ ਫੋਨ ਤੇ ਵੀਡੀਓ ਕਾਲ ਤੇ ਲੱਗਿਆ ਪਿਆ। ਉਹ ਮੇਰੇ ਨਾਲ ਸਕੂਟਰੀ ਲਾ ਕੇ ਨਹੀਂ, ਆ ਜਾ ਕਾਸ਼ ਬੈਠ ਜਾ ਮੇਰੇ ਸਾਥ, ਕਹਿੰਦੀ ਹਮ ਵਹੀਂ ਜਾ ਰਹੇ। ਮੈਂ ਆਪਦੇ ਪੀਜੀ ਚੋਂ ਜਾਂਦਾ ਸੀਗਾ, ਪੀ ਰਹਿਤਾ ਪਿਆ ਸੀ ਮੈਂ ਤੇ ਉਹ ਦੋ ਮੁੰਡਿਆਂ ਨੇ, ਹੈ ਨਾ। ਉਹ ਭਾਈ ਪਿੱਛੇ ਪਿੱਛੇ ਮੈਂ ਮਾਮੇ ਨਾਲ ਗੱਲ ਕਰਦਾ ਆਉਂਦਾ ਸੀਗਾ ਭਾਈ। ਮਾਮਾ ਕਹਿੰਦਾ ਵੀ ਇਹ ਕੀ ਹੋ ਜਾਂਦਾ, ਹੈ ਨਾ ਵੀ ਕੌਣ ਬੋਲੀ ਜਾਂਦਾ। ਮਾਮਾ ਮਾਮਾ ਉਹ ਕਲਾਸਮੇਟ ਜੀ ਸੀਗੀ, ਹੈ ਨਾ। ਹੁਣ ਮੈਂ ਮਾਮੇ ਉਹਰੇ ਕੀ ਬੋਲਾਂ, ਅਤੇ ਚਲ ਭਾਈ ਜਿਵੇਂ ਤਿਵੇਂ ਕਰਕੇ ਮੈਂ ਕਿਹਾ ਨਹੀਂ ਤੁਸੀਂ ਜਾਓ ਕੋਈ ਚੱਕਰ ਨਹੀਂ। ਕਹਿੰਦੇ ਨਹੀਂ ਨਹੀਂ ਬੈਠ ਜਾ, ਕਹਿੰਦੇ ਐਸਾ ਕਿਆ ਹੋਤਾ ਹੈ। ਅਤੇ ਮਾਮਾ ਮਾਮਾ ਹੈੱਡਫੋਨ ਲੱਗੇ, ਕਹਿੰਦਾ ਬਹਿ ਜਾ ਬਹਿ ਜਾ। ਮੈਂ ਕਿਹਾ ਠੀਕ ਆ ਮਾਮਾ, ਮੈਂ ਫੋਨ ਕੱਟਤਾ ਮਾਮੇ ਦਾ। ਭਾਈ ਉਹ ਪਿੱਛੇ ਜਿਹੜੇ ਮੁੰਡੇ ਦੋ ਮੇਰੇ ਨਾਲ ਸੀ ਉਹ ਝਾਕਣ ਵੀ ਸਾਲਾ ਬੜਾ ਤੇਜ਼ ਆਏ। ਅਤੇ ਚਲ ਭਾਈ ਸਕੂਟਰ 'ਤੇ ਬੈਠੇ ਸੀ ਉੱਥੇ ਬਾ ਕੇ, ਫਿਰ ਭਾਈ ਦੇਖਿਆ ਉਹ ਥੋੜ੍ਹਾ ਜਿਹਾ ਨਾ ਖਾਣ ਪੀਣ ਦੀ ਡਿਮਾਂਡ ਕਰ ਰਹੀ ਸੀਗੀ। ਹੁਣ ਖਾਣ ਪੀਣ ਨੂੰ ਮੇਰੇ ਘਰਦਿਆਂ ਨੇ ਵਿਚਾਰਿਆਂ ਨੇ ਮੈਨੂੰ 2-4 ਹਜ਼ਾਰ ਰੁਪਏ ਦੇ ਕੇ ਭੇਜਿਆ ਸੀ, ਪੁੱਤ ਲੈ ਹੈ ਨਾ ਰੈਂਟ ਤੇਰਾ ਭਰਿਆ ਪਿਆ, ਵੀ ਆਹ ਤੇਰਾ ਮਹੀਨੇ ਦਾ ਖਰਚਾ ਦੇਖ ਕੇ ਖਰਚੀ, ਬਾਹਲਾ ਨਾ ਇੱਥੇ ਧੂੜ ਕੱਢਦੀ, ਹੈ ਨਾ। ਅਤੇ ਚਲੋ ਜੀ ਭਾਈ ਆਪਣਾ ਦੇਖਿਆ ਮੈਂ 2-4 ਦਿਨ, ਉਹ ਤੋਂ ਬਾਅਦ ਉਹਨੂੰ ਮੈਂ ਰਾਜ ਹੀ ਪਾਈ ਨਹੀਂ ਗੱਲ। ਮੈਂ ਕਿਹਾ ਐਂ ਤਾਂ ਨਹੀਂ ਦੇਖ, ਮੈਂ ਕਿਹਾ ਸੋਹਣੀ ਹੈ, ਮੈਂ ਕਿਹਾ ਜੇ ਮੇਰੇ ਕੋਲ ਮੈਂ ਹੁੰਦਾ ਵੀ ਬਾਹਲਾ, ਮੈਂ ਐਂ ਹੁੰਦਾ ਨਾ ਫੋਕਰਾ, ਮੈਂ ਕਿਹਾ ਫਿਰ ਤਾਂ ਪੱਟਿਆ ਜਾਂਦਾ, ਮੈਂ ਕਿਹਾ ਫੋਕਰਾ ਨਹੀਂ ਹੈਗਾ ਦੇਖ ਮੈਂ। ਹੁਣ ਮੈਂ ਥੋੜ੍ਹੀ ਜਿਹੀ ਜ਼ਰੂਰ ਹਵਾ ਕਰਨਾ, ਪਰ ਉਦੋਂ ਨਹੀਂ ਸੀਗਾ। ਚਲ ਭਾਈ ਉਹ ਤੋਂ ਮੈਂ ਬਚਿਆ, ਉਹ ਤੋਂ ਬਾਅਦ ਮੈਂ ਦੇਖਿਆ ਉਹਦੀ ਜਦੋਂ ਮੈਂ ਇਗਨੋਰ ਕਰਨ ਲੱਗ ਗਿਆ, ਉਹਦੇ 2-4 ਦਿਨਾਂ ਬਾਅਦ ਇੱਕ ਹੋਰ ਗਿਆਨੀ ਜਿਹਾ ਮੁੰਡਾ ਸੀਗਾ, ਅਤੇ ਸਰਦਾਰ ਸਰਦਾਰ ਮੁੰਡਾ ਸੀ ਇੱਕ, ਹੁਣ ਇਹਦੇ ਨਾਲ ਮੁੰਡਾ ਖੜਾ ਕਰ ਦਿਓ ਕਿਉਂਕਿ ਗਿਆਨੀ ਵੀ ਸਰਦਾਰ ਨੂੰ ਕਹਿਣਾ ਹੁੰਦਾ ਆਪਾਂ ਨਾ। ਅਤੇ ਉਹ ਭਾਈ ਉਹਦੇ ਨਾਲ ਗੱਲਾਂ ਬਾਤਾਂ ਲੱਗ ਗਈ ਕਰਨ, ਮੈਂ ਕਿਆ ਬਾਤ ਹੈ। ਸੋ ਉਹਦਾ ਐਂ ਬਦਲ ਜਾਂਦਾ, ਜਿਵੇਂ ਉਦੋਂ ਉਹਦੇ ਜੋਗੇ ਰਹਿ ਜਾਂਦਾ ਨਾ, ਤਾਂ ਮੈਂ ਉਹਦੇ ਜੋਗਾ ਹੀ ਹੁੰਦਾ। ਮੈਂ ਇੱਥੇ ਆ ਵੀਡੀਓ ਬਣਾ ਕੇ ਬੋਲਦਾ ਨਾ ਹੁੰਦਾ, ਹੈ ਨਾ ਬਾਈ। ਅੱਜ ਬੋਲ ਰਿਹਾ ਤਾਂ ਬਾਹਰ ਆਇਆ ਥੋੜ੍ਹਾ ਉਹ ਤਾਂ ਕੌਨਫੀਡੈਂਸ ਆ, ਦੁਨੀਆਦਾਰੀ ਦੇਖੀ ਥੋੜ੍ਹਾ ਬਹੁਤਾ ਪਤਾ ਲੱਗਿਆ ਵੀ ਹਾਂ ਵੀ ਇੱਦਾਂ ਵੀ ਹੁੰਦਾ, ਇੱਦਾਂ ਵੀ ਹੁੰਦਾ, ਹੈ ਨਾ। ਨਹੀਂ ਫਿਰ ਆਪਾਂ ਉਹਦੇ ਜੋਗੇ ਹੀ ਰਹਿ ਜਾਂਦੇ ਹੁੰਦੇ ਹਾਂ। ਉਹ ਤੋਂ ਬਾਅਦ ਜਿਹੜਾ ਮੈਂ ਪੇਪਰ ਦਿੱਤਾ, ਪੇਪਰ 'ਚੋਂ ਮੇਰੇ ਬੈਂਡ ਕੱਟੇ ਘੱਟ ਰਹਿ ਗਏ। ਐਂ ਨਾ ਸੋਚੋ ਹਜੇ ਪਹੁੰਚ ਗਿਆ ਮੈਂ, ਸਟਰਗਲ ਬਹੁਤ ਲੰਬੀ ਹੈ ਵੀਰੇ। ਪੇਪਰ 'ਚੋਂ ਬੈਂਡ ਕੱਟ ਗਏ ਬਾਬਾ ਯਾਰ, ਇੱਕ 'ਚੋਂ ਰਹਿ ਗਏ ਮੇਰੇ 5 ਰਾਈਟਿੰਗ 'ਚੋਂ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਘਰਦਿਆਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਕਿਸਮਤ ਆ ਰੈਡੀ, ਤੂੰ ਫਾਈਲ ਤਾਂ ਲਾ। ਮੈਂ ਕਿਹਾ ਆਪਣਾ ਵੀਜ਼ਾ ਜੂ ਬਟ 'ਤੇ ਪਿਆ ਗਾ, ਉਹ ਰਿਫਿਊਜ਼ਲ ਆ ਗਈ। ਕਿਉਂਕਿ ਰੱਬ ਦਾ ਯਕੀਨ ਤਾਂ ਹੈ, ਰੱਬ ਆਪਣੀ ਗੱਲ ਮੰਨਦਾ ਵੀ ਹੈ, ਪਰ ਹੁਣ ਜੇ ਆਪਾਂ ਬੈਂਡ ਹੀ ਨਿਕਲਾ ਕਹਿ ਦਾਂਗੇ ਰੱਬਾ ਇੰਨਾ ਕਰਦੇ, ਹੈ ਨਾ, ਸਮਝੋ ਰੱਬ ਵੀ ਕੀ ਕਰੇ। ਅਤੇ ਮੁੜ ਘੁੜ ਕੇ ਭਾਈ ਮੈਨੂੰ ਘਰਦੇ ਕਹਿੰਦੇ ਪੁੱਤ ਤੂੰ ਬਰਨਾਲੇ ਲੱਗ ਜਾ, ਹੁਣ ਦੁਬਾਰਾ ਦੂਰਾ ਚੰਡੀਗੜ੍ਹ ਨਹੀਂ ਜਾਂਦਾ। 2 ਮਹੀਨੇ ਲਾ ਕੇ ਆਇਆ ਸੀਗਾ ਮੈਂ, ਬਟ ਉੱਥੇ ਬੋਲਣ ਨਾਲ ਮੇਰੇ 'ਚ ਕੌਨਫੀਡੈਂਸ ਬਹੁਤ ਆ ਗਿਆ ਸੀਗਾ। ਹੁਣ ਮੈਂ ਜਿਹੜਾ ਬੰਦੇ ਨੂੰ ਬੋਲਣੀ ਨਹੀਂ ਸੀ ਆਉਂਦੀ ਸਪੀਕਿੰਗ, ਵੀ ਯਾਰ ਕੀ ਡਰ ਡਰ ਕੇ ਬੋਲਦਾ ਸੀਗਾ ਮੈਂ, ਹੌਲੀ ਹੌਲੀ ਮੈਂ ਇਹ ਫਲੋ 'ਤੇ ਆ ਗਿਆ ਸੀ ਕਿ ਮਾਈ ਨੇਮ ਇਜ਼ ਕਾਦਰ ਸਿੰਘ, ਆਈ ਐਮ ਫਰੋਮ ਬਰਨਾਲਾ ਪਿੱਛਨ ਪੰਜਾਬ ਇੰਡੀਆ, ਐਂਡ ਆਈ ਰੀਸੈਂਟਲੀ ਕੰਪਲੀਟ ਮਾਈ ਹਾਇਰ ਐਜੂਕੇਸ਼ਨ ਫਰੋਮ ਪੀ ਐੱਸ ਸੀ ਅਬੋਡ ਮੋਹਾਲੀ, ਐਂਡ ਆਈ ਐਮ ਫਰੋਮ ਨਿਊਕਲੀਅਰ ਫੈਮਿਲੀ। ਇਨ ਮਾਈ ਫੈਮਿਲੀ ਵੀ ਆਰ 3 ਮੈਂਬਰਸ, ਮੀ ਮਾਈ ਮਦਰ ਐਂਡ ਮਾਈ ਫਾਦਰ, ਐਂਡ ਆਈ ਵਾਂਟ ਟੂ ਗੋ ਅਬਰੋਡ ਫਾਰ ਮਾਈ ਫਰਦਰ ਸਟੱਡੀਜ਼, ਐਂਡ ਆਫਟਰ ਕੰਪਲੀਟਿੰਗ ਮਾਈ ਸਟੱਡੀਜ਼ ਆਈ ਵਿਲ ਕਮ ਬੈਕ ਟੂ ਇੰਡੀਆ ਐਂਡ ਸੈਟਲ ਮਾਈ ਓਨ ਬਿਜ਼ਨਸ। ਠੀਕ ਆ ਉਹ ਯਾਰ, ਇੱਕ ਤਾਂ ਇੰਗਲਿਸ਼ ਵਾਲੀ ਗੁੱਡ ਆ ਜਿੱਦਾਂ ਕਿ, ਹੈ ਨਾ। ਸੋ ਵੀ ਇਹ ਲੈਵਲ ਜਿੱਤੇ ਆ ਗਿਆ ਸੀਗਾ ਵੀ ਮੈਂ, ਕੌਨਫੀਡੈਂਸ ਮੇਰੇ 'ਚ ਵਧੀਆ ਆ ਗਿਆ ਸੀ, ਕਿਉਂਕਿ ਉੱਥੇ ਸਪੀਕਿੰਗਾਂ ਬਹੁਤ ਹੁੰਦੀਆਂ ਸੀਗੀਆਂ। ਜਦੋਂ ਕੌਨਫੀਡੈਂਸ ਆ ਜਾਂਦਾ ਫਿਰ ਨਹੀਂ ਬੰਦਾ ਦੱਬਦਾ, ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ ਹੈ ਮਿੱਤਰੋ। ਸੋ ਪਹਿਲੀ ਵਾਰ ਮੇਰੇ ਸਪੀਕਿੰਗ 'ਚੋਂ ਵੀ ਬੈਂਡ ਆ ਗਏ ਸੀਗੇ, ਸਾਰਿਆਂ 'ਚੋਂ ਆ ਗਏ, ਪਰ ਰਾਈਟਿੰਗ 'ਚੋਂ ਘੱਟ ਗਏ ਸੀ ਕਿਉਂਕਿ ਮੈਂ ਟਾਈਮ ਵੱਲ ਦੇਖਦਾ ਰਹਿ ਗਿਆ, ਅਤੇ ਧਿਆਨ ਜਿਹਾ ਮੇਰਾ ਹੋਰ ਪਾਸੇ ਸਾਈਡ ਜਿਹਦੇ ਉੱਧਰ ਵੀ ਦੇਖ ਲਿਆ ਕਰ, ਐਂ ਟਾਈਮ ਨੂੰ ਲੰਘ ਗਿਆ। ਅਤੇ ਮੁੜ ਕੇ ਭਾਈ ਮੈਨੂੰ ਘਰਦਿਆਂ ਨੇ ਕਹਿੰਦੇ ਬਰਨਾਲੀ ਲੱਗ ਜਾ ਪੁੱਤ। ਮੈਂ ਕਿਹਾ ਠੀਕ ਆ, ਹੁਣ ਮੇਰੇ ਘਰ ਦੇ ਸਪੋਰਟਿਵ ਬਹੁਤ ਆ ਭਾਈ, ਮੈਨੂੰ ਅੱਜ ਤੱਕ ਉਹਨਾਂ ਨੇ ਕਿਸੇ ਇੱਕ ਚੀਜ਼ ਦੀ ਵੀ ਕਮੀ ਨਹੀਂ ਆਉਣ ਦਿੱਤੀ, ਹੈ ਨਾ। ਕਹਿੰਦੇ ਚੱਲ ਕੋਈ ਨਾ ਪੁੱਤ ਇੱਥੇ ਕਰ ਲਾ, ਆਪਾਂ ਉੱਥੇ ਕਰ ਲਈ। ਅਤੇ ਉੱਥੇ ਮੈਂ ਲਾਏ ਫਿਰ 2-3 ਮਹੀਨੇ ਦੱਬ ਕੇ, ਫਿਰ ਭਾਈ ਨਾ ਫਿਰ ਮੈਂ ਵਿੱਚ ਦੀ ਪੀ ਟੀ ਦਾ ਪੰਗਾ ਵੀ ਲੱਤੀ, ਮੈਂ ਪੀ ਟੀ ਕਰ ਲੈਂਦੇ ਹਾਂ, ਉਹ 'ਚ ਵੀ ਨੰਬਰ ਘੱਟ ਗਏ ਸੀ, ਕਦੇ ਫਿਰ ਸ਼ੇਅਰ ਕਰੂੰਗਾ। ਅਤੇ ਫਿਰ ਮੈਂ ਦੁਬਾਰਾ ਕੀਤੀ, ਫਿਰ ਮੇਰੇ ਆ ਗਏ ਬੈਂਡ ਪੂਰੇ ਪੂਰੇ ਆਏ, ਸਪੀਕਿੰਗ 'ਚੋਂ ਮੇਰੇ 7 ਬੈਂਡ ਆ ਗਏ। ਮੈਂ ਕਿਹਾ ਲੈ ਜੱਟ ਹੁਣੀ ਦੱਬਦੇ ਨੇ, ਕਿਉਂਕਿ ਪ੍ਰੈਕਟਿਸ ਪੈਣੀ ਬਹੁਤ ਸੀ, 3 ਮਹੀਨੇ ਹੋਰ ਲਾ ਲਏ। ਮੈਂ ਤਾਂ ਪੜ ਪੜ ਸਿੱਟਣੇ ਆ ਮੂਸੇ ਵਾਲੇ, ਉਹ ਗੱਲਬਾਤ ਹੋ ਗਈ ਸੀਗੀ। ਅਤੇ ਮੁੜ ਕੇ ਭਾਈ ਫਾਈਲ ਲਈ, ਰੱਬ ਦੀ ਕਿਰਪਾ ਨਾਲ ਆਪਣਾ ਵੀਜ਼ਾ ਆ ਗਿਆ, ਆਪਾਂ ਬਾਹਰ ਆ ਗਏ, ਹੈ ਨਾ। ਜੇ ਮੈਂ ਉਦੋਂ ਮਾੜੀ ਸੰਗਤ ਦੇ ਨਾਲ ਦੇ ਮੁੰਡਿਆਂ ਕੋਲ ਐਂ ਖੜ੍ਹਦਾ ਕਰਦਾ, ਹੈ ਨਾ, ਵੀ ਹਾਂ ਮੇਰੇ ਯਾਰ ਮੇਰੇ ਯਾਰ, ਚੱਲ ਯਾਰ ਹੋਣਾ ਹੀ ਬੜੇ ਜ਼ਰੂਰੀ ਆ, ਹੈ ਨਾ, ਪਿਆਰ ਹੋਣਾ ਹੀ ਬੜਾ ਜ਼ਰੂਰੀ ਆ, ਮਾਂ ਪਿਓ ਹੋਣਾ ਹੀ ਬੜੇ ਜ਼ਰੂਰੀ ਆ, ਪਰ ਜੇ ਯਾਰ ਹੀ ਹੋਣਗੇ ਤਾਂ ਆਪਣੇ ਤੋਂ ਕੁਛ ਹੋਰ ਨਹੀਂ ਹੋਣਾ, ਜੇ ਪਿਆਰ ਹੀ ਹੋਊਗਾ ਤਾਂ ਆਪਣੇ ਤੋਂ ਕੁਛ ਹੋਰ ਨਹੀਂ ਹੋਣਾ, ਜੇ ਮਾਂ ਪਿਓ ਹੋਣਗੇ ਤਾਂ ਆਪਾਂ ਉਹਨਾਂ ਵਾਸਤੇ ਕੁਛ ਕਰ ਲਾਂਗੇ। ਬਾਈ ਉਹਨਾਂ ਨੇ ਆਪਾਂ ਨੂੰ 20-22 ਸਾਲ ਦਾ, ਮੈਨੂੰ ਪਤਾ ਸੀਗਾ, ਮੈਨੂੰ ਇਹਦੇ ਕਰਕੇ ਨਹੀਂ ਕਰਿਆ ਵੀ ਮੈਂ ਮੋੜਾਂ 'ਤੇ ਖੜ੍ਹਨ ਲੱਗ ਜਾ, ਹੈ ਨਾ। ਖੜ੍ਹਿਆ ਜ਼ਰੂਰ ਹੂੰ ਪਰ ਲਿਮਿਟ 'ਚ ਖੜ੍ਹਿਆ ਹੋਊਗਾ, ਹੈ ਨਾ। ਮੈਨੂੰ ਪਤਾ ਵੀ ਜੇ ਮੈਂ ਇੱਥੇ 2 ਮਿੰਟ ਖੜੂੰ ਮੇਰਾ ਨੁਕਸਾਨ ਨਹੀਂ, ਜੇ ਮੈਂ ਘੰਟਾ ਇੱਥੇ ਹੀ ਖੜ੍ਹਾ ਰਹੂੰ ਤਾਂ ਮੇਰੀ ਟਿਊਸ਼ਨ ਦੀ ਕਲਾਸ ਮਿਸ ਹੋ ਜੂਗੀ। ਉਹ ਮੈਂ ਉਹ ਵੀ ਕਰਦਾ ਸੀ ਦੋਨੇ ਕੁਛ, ਹੈ ਨਾ। ਸੋ ਸਾਰਾ ਕੁਛ ਬੈਲੈਂਸ ਕਰਕੇ ਹੀ ਚੱਲਦਾ ਹੁੰਦਾ ਬਈ। ਅਤੇ ਦੂਜੀ ਗੱਲ, ਜੇ ਮੈਂ ਉੱਥੇ ਉਹ ਚੰਡੀਗੜ੍ਹ ਵਾਲੀ ਕੁੜੀ ਦੇ ਗੱਲਾਂ 'ਚ ਲੱਗ ਜਾਂਦਾ, ਮੈਂ ਤਾਂ ਘਰ ਕਹਿ ਦਿਆ ਕਰਨਾ ਸੀ ਡੈਡੀ ਵੀ
ਸੋ ਘਰ ਪਟਣ ਦੇ ਤਰੀਕੇ ਬਹੁਤ ਹੁੰਦੇ ਆ। ਨਸ਼ੇੜੀ ਮੁੰਡੇ ਮੈਨੂੰ ਬਥੇਰੇ ਮਿਲੇ ਉੱਥੇ, ਹੈ ਨਾ, ਆ ਜਾ ਬਾਈ ਸਿਗਰਟ ਪੀ ਲਾ, ਆ ਜਾ ਬਾਈ ਦਾਰੂ ਪੀ ਲਾ। ਅੱਜ ਤੱਕ ਮੈਨੂੰ ਦਾਰੂ ਦਾ ਟੇਸਟ ਵੀ ਨਹੀਂ ਪਤਾ, ਸਹੁੰ ਵਾਲੀ ਗੱਲ ਆ। ਮੇਰੇ ਨਾਲ ਚਾਹੇ 100 ਬੰਦਾ ਬੈਠਾ ਹੋਵੇ ਇੱਥੇ ਦਾਰੂ ਪੀਣੀ, ਮੈਂ ਕਿਹਾ ਪੀਓ, ਵੈਰੀ ਗੁੱਡ ਆ, ਫੋਟੋ ਖਿੱਚੋ, ਲੋਕ ਪਾਓ, ਮੈਂ ਪਾਉਣਾ ਗਾ, ਚੱਕ ਗਲਾਸ, ਆ ਚੱਕ, ਹੋਰ ਦੱਸ, ਹੋਰ ਕੋਈ ਸਮੱਸਿਆ ਬਾਈ? ਉਹ ਕਹਿਣਗੇ ਨਹੀਂ ਬਾਈ ਠੀਕ ਆ। ਹੁਣ ਜੇ ਮੈਨੂੰ ਕੋਈ ਕਹਿੰਦਾ ਵੀ ਭਾਈ ਦਾਰੂ ਪੀ ਲਾ, ਆਪਾਂ ਉਹ ਤਾਂ ਦੂਰ ਹੋ ਜਾਂਦੇ ਹਾਂ, ਵੀ ਮੈਂ ਤੈਨੂੰ ਕਿਹਾ ਦਾਰੂ ਛੱਡ, ਮੈਂ ਤੈਨੂੰ ਕੁਛ ਨਹੀਂ ਕਹਿ ਰਿਹਾ, ਤੇਰਾ ਜੀ ਕਰਦਾ ਤੂੰ ਪੀ, ਪਰ ਮੈਨੂੰ ਨਾ ਕਹੋ ਦੇ, ਹੈ ਨਾ। ਸੋ ਮੈਨੂੰ ਇਹ ਗੱਲ ਕਰੇ, ਉਹ ਕਹਿੰਦਾ ਵੀ ਹੈ ਨਹੀਂ। ਸੋ ਥੋੜ੍ਹਾ ਜਿਹਾ ਸੋਚ ਕੇ ਚੱਲਿਆ ਕਰੋ ਘਰਦਿਆਂ ਬਾਰੇ। ਬੰਦਾ ਕਦੇ ਮਾਰ ਨਹੀਂ ਖਾਂਦਾ, ਹਜੇ ਤੱਕ ਤਾਂ ਵਾਹਿਗੁਰੂ ਨੇ ਮੈਨੂੰ ਨਹੀਂ ਮਾਰ ਪੈਣ ਦਿੱਤੀ, ਅੱਗੇ ਜਾ ਕੇ ਕੋਈ ਗਲਤੀ ਨਾ ਹੀ ਕਰਾਵੀ ਮਾਲਕਾ, ਜੇ ਹੋਊਗੀ ਤਾਂ ਚਲੋ ਕੀ ਕਹਿਣਾ, ਮਾਲਕ ਸਹੀ ਕਰੇ ਵਾਹਿਗੁਰੂ ਆਪਣਾ। ਅਤੇ ਬਟ ਥੋੜ੍ਹਾ ਜਿਹਾ ਸੋਚ ਕੇ ਚੱਲਿਆ ਕਰੋ, ਸਭ ਕੁਛ ਬਣ ਜਾਂਦਾ। ਅੱਜ ਮੇਰਾ ਗਾਣ ਪੜ੍ਹ ਜਾ, ਬੰਦਾ ਬਾਹਰ ਆ ਕੇ ਬਹਿ ਗਿਆ ਬਾਈ, ਜਿਹਦੇ ਕਦੇ ਮਿਲਾ ਦਾ 4 ਬੈਂਡ ਵੀ ਨਹੀਂ ਸੀ ਆਉਣੇ, ਹੈ ਨਾ, ਉਹ ਵੀ ਅੱਜ ਵਧੀਆ 6.5 ਬੈਂਡ ਲੈ ਕੇ, ਸਪੀਨ 'ਚੋਂ 7 ਬੈਂਡ ਮੈਂ ਤਾਂ ਉਹੀ ਹੈਰਾਨੀ ਆ, ਉਹ ਲੈ ਕੇ ਬਾਹਰ ਬੈਠਾ, 60% ਵੀ ਨਹੀਂ ਮੇਰੇ ਟੱਪੇ ਸੀ, ਮੈਂ ਕਹਿਣਾ ਕਦੇ ਯਾਰ, ਸੱਚ ਦੱਸਾਂ, ਉਹ ਵੀ ਬਾਹਰ ਆ ਗਿਆ। ਸੋ ਸਾਰੇ ਆ ਸਕਦੇ ਹੋ ਬਾਈ, ਅਤੇ ਧੰਨਵਾਦ, ਕਦੇ ਸਾਰਾ ਕੁਛ ਸੋਚ ਕੇ ਚੱਲੇ ਜਾ ਹੁੰਦਾ, ਕੁੱਲ ਮਿਲਾ ਕੇ ਇਹੀ ਗੱਲਬਾਤ ਹੈ। ਬਾਕੀ ਹੋਰ ਵੀ ਗੱਲਾਂ ਬਾਤਾਂ ਆਪਾਂ ਕਰਦੇ ਹੀ ਰਹਾਂਗੇ, ਹੁਣ ਗੱਲਾਂ ਬਾਤਾਂ ਕਰਨ 'ਤੇ ਹੋ ਗਿਆ, ਆਪਾਂ ਘੁੰਮਾਉਣ ਫਿਰਾਵਾਂਗੇ ਵੀ ਨਾਲ ਨਾਲ, ਇਹ ਵੀ ਕਰਾਂਗੇ, ਬਟ ਉਹਦੇ ਵਾਸਤੇ ਚੈਨਲ ਸਬਸਕ੍ਰਾਈਬ ਕਰਨਾ ਪੈਣਾ, ਉਹ ਤੋਂ ਬਿਨਾਂ ਆਪਾਂ ਕਿਵੇਂ, ਹੈ ਨਾ, ਮਤਲਬ ਸਮਝ ਰਹੇ ਤੁਸੀਂ? ਸੋ ਸਬਸਕ੍ਰਾਈਬ ਕਰ ਲਿਓ ਬਾਈ, ਧੰਨਵਾਦ ਧੰਨਵਾਦ, ਤੁਹਾਨੂੰ ਬਹੁਤ ਸਾਰਾ ਪਿਆ ਜਿਹੜੀਆਂ ਵੀਡੀਓ ਦੇਖਦੇ ਹੋਊਗੇ। ਅਤੇ ਹੁਣ ਦੇਖੋ 15 ਮਿੰਟ 51 ਸਕਿੰਟ ਬੋਲ ਪਿਆ ਮੈਂ, ਇਹ ਤੋਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਆ, ਉਹ ਵੀ ਮੈਨੂੰ ਲੱਗਦਾ ਮੈਂ ਪਹਿਲਾਂ ਪਾਤੀ ਹੋਊ ਜਾਂ ਫਿਰ ਮੈਂ ਅੱਗੇ ਪਾ ਦੂੰਗਾ, ਖਬਰ ਮੈਂ ਕਿਤੇ ਪਾਊਂਗਾ ਵੀਡੀਓ ਇਹ, ਪਰ ਮੈਂ ਹੁਣ 1/2 ਘੰਟਾ ਬਿਨਾਂ ਰੁਕੇ ਬੋਲ ਰਿਹਾ, ਅਤੇ ਬਿਨਾਂ ਆਪਾਂ ਇਸ ਕਲਿੱਪ ਇੱਕ ਵੀ ਨਹੀਂ ਕੱਟਣੀ, ਆਈ ਪਾਵਾਂਗੇ, 16 ਮਿੰਟ ਹੋ ਗਏ। ਚਲੋ ਧੰਨਵਾਦ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬਾਏ ਬਾਏ, ਧੰਨਵਾਦ ਬਾਈ।